जी ऐसा मैं समान मलिक साहब के कोल बाकी थोड़े नाल सारे का तार कराया खान साहब का और उस तो बाद शकील साहब का मलिक साहब मेहरबानी तुम टाइम लिता ताकि मेहरबानी तुम बड़ी दूरों तशरीफ ले रहे हो मलिक साहब एक तो इनफॉरमेशन सानू चाहिए नवे मॉडल जो थोड़े को आ रहे हैं जी या उस तो पहले जिन्हें डिमांड है जो ट्रैक्टर की वो थोड़े को पूछना चाह रहे कर रहे जी मैं थोड़ी जी तफसील देना थोड़ा जहा तुम सारी डिटेल दस देना सूरत हाल है जी कि असं अलहमदुल्ला तुम पता ही है कि वाई टी ओ ट्रैक्टर की असी इस पाकिस्तान कोई तकरीबन 2020 स्टार्ट किया कम और अल्लाह पाक की मेहरबानी के नाल इस वक्त जरा ना जी मैं तुम कह सकना है कि अलहमदुल्ला सैकड़िया के ट्रैक्टर चल रहे हैं जो असी इंपोर्ट करके मुख्तलिफ इलाकों के दिते हैं जिद शुरू किया तीन मॉडल शुरू किए सी ई एम एफ 604 60 हॉर्स पावर से और ई एफ 804 4x4 80 के और ई एक्स 800 के और एक एक मॉडल ई एफ 800 के भी असी मंगवाया छोटा ए जी रिपीट ऑर्डर जो लोगों ने बहुत ज्यादा पसंद किए गए हॉलिंग मास्टर ई एक्स 800 के 80 हॉर्स पावर के 804 60 हॉर्स पावर 604 रिपीट बहुत ऑर्डर हुए और अलहमदुल्ला बहुत अच्छे तरीके है जरा ना जी अल्लाह पाक की मेहरबानी पूरे पाकिस्तान के कई एरियाज चल रहे हैं इंपॉर्टेंट गल है जी कि ट्रैक्टर वेचना कोई बहुत वड्डा कमाल नहीं है मेरी नज़र के ट्रैक्टर तो हर बंदा लिया के चार वेच देगा ट्रैक्टर पिछों सर्विस देना उसके पार्ट्स की अवेलेबिलिटी मौजूद होना यह सब तो मेन चीज है जी यह दो चीजा हो ट्रैक्टर विकेगा और ट्रैक्टर लोग जरा लेगा वह भी खुश रहेगा अदरवाइज लोग पिछे हिस्टरी दस दी है कि लोग ट्रैक्टर लैके आते हैं वेचते हैं अपने डीलर के थ्रू और उस तो बाद जरा जी पार्टियां जड़िया फिर पार्ट्स और सर्विस नहीं दे पाती जिसकी वजह तो फिर प्रॉब्लम बन पाए हूँ साढ़े को अलहमदुल्ला अल्लाह पाक की मेहरबानी तुम जा रहे हो तुम मैं चाहवागा कि तुम तमाम साढ़े शोरूम के उत्ते पार्ट्स की इनवेंटरी देखो कि हर ट्रैक्टर का असी अन्ने पार्ट अल्लाह पाक की मेहरबानी मंगवाए हुए हैं और स्पैशल कंसाइनमेंट्स आई ने कंटेनर जो सिर्फ पार्ट्स आए हैं कि यह प्रॉब्लम किसी को यह मसला ना हो कि खुदा ना खास्ता अज ट्रैक्टर ले है तो कल तुहाडे कोल पार्ट ही नहीं है तुसी जरा मेरी बंदा रुन गया है और असी डोर स्टैप सर्विस दे रहे हैं सब तो इंपॉर्टेंट गल है कि जी असी सर्विस जड़ी है साड़ी मोबाइल वर्कशॉप्स ने असी पिछे जाके असी साडे कोल मौके दे उत्ते पहुँच के असी सर्विस प्रोवाइड कर रहे हैं और अलहमदुल्ला और जरा एक साल या 1200 घंटे एक साल या 1000 घंटे जो भी सप्लायर वारंटी दे रहे हैं अस अलहमदुल्ला असी वो वारंटी जी पास ऑन कर रहे हैं और दूसरी गल पार्ट्स की और जोड़े वारंटी के बच्चे साड़ी टीम जाती है कोई चार्जेस नहीं है खराब हो गया तो हम जरा वर्कशॉप भेजो नहीं आसान हल कर दिता है हल की कर दिता है कि जनाब तुम फोन कर दो कहते जी मेरे को अपना मेरा मिस्त्री है मेरा अपने बंदे को करा लो ओदा कोई खर्चा ताड़ा जो मिस्त्री लेंदा कंपनी देगी मजदूरी भी असीं देंगे पार्ट भी असीं देंगे वजह क्यों है कि अगर कोई दूर दराज एरिया ने मुजफ्फराबाद है साढ़े ट्रैक्टर हालांकि उत्थे चल रहे हैं लोग यूज कर रहे हैं लेकिन की है कि जी लोग कहते हैं जी सानू जिहड़ा ना वो टाइम बड़ा लग जाता है तुसी पार्ट भेज दियो असी फौरी तौर पर अपने बंदे को काम कराने हैं मिस्त्री जिहड़े पैसे लेगा वो तुसी असी दे देंगे गल खत्म हो जाती दूसरी गल जो पार्ट हूँ एक होर भी गल है क्योंकि हूँ साल तो बहुत ज्यादा हो गया ट्रैक्टर मार्केट चल रहे हैं लोग इस खुशफहमी का भी समटाइम शिकार हो जाते हैं कि शायद यह हूँ पूरी जिंदगी सानू फ्री सर्विस लगेगी
ਜੀ ਪਾਰਟ ਵੀ ਫ੍ਰੀ ਮਿਲਣ ਉਹ ਵੀ ਨਾਲ ਹੀ ਮੈਂ ਇਸ ਗੱਲ ਨੂੰ ਕਲੀਅਰ ਕਰਦੇ ਹਾਂ ਕਿ ਜਨਾਬੇ ਅਲੀ 1000 ਘੰਟਾ ਤੇ 1000 ਘੰਟਾ ਜਾਂ 1 ਸਾਲ ਜਿਹੜਾ ਵੀ ਪਹਿਲੇ ਆ ਜਾਵੇ ਅਸੀਂ ਉਹ ਤੁਹਾਨੂੰ ਫ੍ਰੀ ਸਰਵਿਸ ਦੇਣੀ ਹੈ ਉਹ ਵੀ ਜਿਹਦੇ ਵਿੱਚ ਰਬੜ ਪਾਰਟ ਔਰ ਇਲੈਕਟ੍ਰੀਕਲ ਪਾਰਟਸ ਦੀ ਵਾਰੰਟੀ ਨਹੀਂ ਹੈਗੀ ਜਿਹੜੀ ਬਾਕੀ ਵੀ ਦੁਨੀਆਂ 'ਚ ਨਹੀਂ ਜਿਹੜੇ ਪਾਰਟਸ ਦੀ ਵਾਰੰਟੀ ਹੈ ਇਨਸ਼ਾਅੱਲਾ ਤਾਲਾ ਅਸੀਂ ਉਹ ਤੁਹਾਨੂੰ ਦੇਵਾਂਗੇ ਉਸ ਤੋਂ ਬਾਅਦ ਇੱਕ ਪਾਲਿਸੀ ਹੈ ਕੰਪਨੀ ਦੀ ਉਹ ਵੀ ਐਸੀ ਕੋਈ ਛੁਰੇਮਾਰ ਪਾਲਿਸੀ ਨਹੀਂ ਹੈ ਅਲਹਮਦੁਲਿਲਾ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ ਪਾਰਟ ਜਿਹੜਾ ਮਾਰਕੀਟ 'ਚ ਜਿਸ ਪ੍ਰਾਈਸ 'ਤੇ ਮਿਲਦਾ ਹੈ ਉਸੇ ਪ੍ਰਾਈਸ ਦੇ ਉੱਤੇ ਤੁਹਾਨੂੰ ਦੇਵਾਂਗੇ ਔਰ ਸਾਡਾ OEM ਦਾ ਪਾਰਟ ਹੈਗਾ ਜਿਹੜਾ ਸਪਲਾਇਰ ਦਾ ਆਉਂਦਾ ਹੈ ਇਹਦੇ ਵਿੱਚ ਇਹ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਜਨਾਬੀ ਅਲੀ ਕਿ ਤੁਹਾਨੂੰ ਜਿਹੜਾ ਪਾਰਟਸ ਦੇ ਪ੍ਰਾਈਸਿਸ ਬਹੁਤ ਜ਼ਿਆਦਾ ਨੇ ਇਹ ਕੋਈ ਤੁਹਾਨੂੰ ਕਲੇਮ ਨਹੀਂ ਕਰੇਗਾ ਨਾ ਕੋਈ ਇਹ ਸ਼ਿਕਾਇਤ ਕਰ ਰਹੇ ਮਾਰਕੀਟ 'ਚ ਅਲਹਮਦੁਲਿਲਾ ਬਾਕੀ ਰਹਿ ਗਈ ਗੱਲ ਥੋੜ੍ਹੀ ਜਿਹੀ ਤੁਹਾਨੂੰ ਇਹਦੇ ਬਾਰੇ ਜੇ ਮੈਂ ਤਫਸੀਲ ਦੱਸਤੀ ਪਾਰਟਸ ਦੀ ਲੋਕ ਹੁਣ ਮੈਂ ਆ ਜਾਂਦਾ ਰੀਸੇਲ 'ਤੇ ਰੀਸੇਲ ਲੋਕ ਅਲਹਮਦੁਲਿਲਾ ਅੱਲਾਹ ਪਾਕ ਦੀ ਮਿਹਰਬਾਨੀ ਨਾਲ ਲੋਕ ਖੁਸ਼ ਨੇ ਤੁਸੀਂ ਚੈੱਕ ਵੀ ਕੀਤਾ ਹੋਣਾ ਜਿਨ੍ਹਾਂ ਨੂੰ ਰਿਪਲੇਸ ਕਰਨਾ ਸਾਡੀ ਆਪਣੀ ਪਾਲਿਸੀ ਬਣਾਈ ਹੋਈ ਹੈ ਕਿ ਜੀ ਤੁਸੀਂ ਅੱਜ ਟਰੈਕਟਰ ਚਲਾਇਆ ਸਾਡੀ ਟੀਮ ਉਹਨੂੰ ਚੈੱਕ ਕਰੇਗੀ ਜਿਹੜੀ ਉਹਦੀ ਮਾਰਕੀਟ ਪ੍ਰਾਈਸ ਹੈ ਉਹ ਤੁਹਾਨੂੰ ਪੈਸੇ ਦੇਵੇਗੀ ਉਹਨੂੰ ਚੈੱਕ ਕਰਨ ਤੋਂ ਬਾਅਦ ਜੋ ਉਹਦੀ ਪੋਜੀਸ਼ਨ ਹੈ ਉਸ ਹਿਸਾਬ ਦੇ ਨਾਲ ਫੌਰੀ ਤੌਰ 'ਤੇ ਕੰਪਨੀ ਟਰੈਕਟਰ ਖਰੀਦ ਲੈਂਦੀ ਹੈ ਔਰ ਤੁਹਾਨੂੰ ਉਹਦੀ ਰਿਪਲੇਸਮੈਂਟ ਦੇ ਵਿੱਚ ਦੂਸਰਾ ਟਰੈਕਟਰ ਦੇ ਦਿੰਦੀ ਹੈ ਅਗਰ ਉਹ ਮਲਿਕ ਸਾਹਿਬ ਟਰੈਕਟਰ ਨਹੀਂ ਲੈਣਾ ਚਾਹੁੰਦੇ ਤੁਹਾਡੇ ਕੋਲ ਪੇਮੈਂਟ ਲੈਣਾ ਚਾਹੁੰਦੇ ਇਸ ਤਰ੍ਹਾਂ ਵੀ ਹੋਇਆ ਜੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਸਾਡੇ ਕੋਲੋਂ ਟਰੈਕਟਰ ਕਿਹਾ ਕਿ ਸਾਨੂੰ ਮਜਬੂਰੀ ਹੋ ਗਈ ਹੈ ਕਿਉਂਕਿ ਉਹ ਤੁਹਾਡਾ ਮਸਲਾ ਇਹ ਹੈਗਾ ਕਿ ਹਰ ਜ਼ਿੰਮੇਦਾਰ ਜਿਹੜਾ ਹੈ ਜਾਂ ਹਰ ਬੰਦਾ ਉਸ ਲੈਵਲ ਦਾ ਨਹੀਂ ਹੈਗਾ ਕਿ ਜਿਹੜਾ ਤਾਂ ਕਈਆਂ ਨੂੰ ਖੁਸ਼ੀ ਗਮੀ ਦੇ ਉੱਤੇ ਟਰੈਕਟਰ ਹੀ ਵੇਚਣਾ ਪੈਂਦਾ ਹੈ ਉਹ ਲੋਕ ਵੀ ਆਏ ਨੇ ਅਲਹਮਦੁਲਿਲਾ ਅਸੀਂ ਉਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਉਹਨਾਂ ਦਾ ਜੋ ਰੇਟ ਬਣਦਾ ਸੀ ਉਹਨਾਂ ਨੂੰ ਖੁਸ਼ ਸਲੂਬੀ ਦੇ ਨਾਲ ਉਹਨਾਂ ਨੂੰ ਕੈਸ਼ ਦੇ ਕੇ ਟਰੈਕਟਰ ਲੈ ਲਿਆ ਅੱਗੇ ਮਾਰਕੀਟ 'ਚ ਲੋਕਾਂ ਨੇ ਪੁਰਾਣਾ ਟਰੈਕਟਰ ਵੀ ਖਰੀਦ ਲਿਆ ਮਲਿਕ ਸਾਹਿਬ ਅਸਲ ਮੈਂ ਜਿਹੜੇ ਵੱਡੇ ਜ਼ਿੰਮੇਦਾਰ ਨੇ ਨਾ ਜੀ ਉਹਨਾਂ ਨੂੰ ਇਹ ਮਸਲਾ ਵਾਕਾਂ ਸਾਹਿਬ ਨਹੀਂ ਬਣਦਾ ਜਿਹੜੇ ਛੋਟੇ ਜ਼ਿੰਮੇਦਾਰ ਨੇ ਕਿਉਂਕਿ ਵੀ ਗੱਡੇ ਵਿਹੜੇ ਚੋਈਦਾ ਵੇ ਉਹ ਪਹਿਲੀ ਚੀਜ਼ ਇਹ ਵੇਖਦੇ ਨੇ ਕਿ ਅਗਰ ਮੈਂ ਟਰੈਕਟਰ ਲੈਣਾ 6 ਮਹੀਨੇ ਸਾਲ ਨੂੰ ਚਲਾਉਂਦਾ ਵਾ ਉਹਨੂੰ ਮੈਂ ਵੇਚਦਾ ਮੈਨੂੰ ਕਿੰਨਾ ਲਾਸ ਹੋਵੇਗਾ ਅਸੀਂ ਇਹ ਮਲਿਕ ਸਾਹਿਬ ਤੁਹਾਡੇ ਕੋਲ ਪੁੱਛਣਾ ਚਾਹ ਰਹੇ ਹਾਂ ਕਿ ਮੇਨ ਇਹ ਵੱਡੇ ਇਸ਼ੂ ਹੈ ਛੋਟੇ ਜ਼ਿੰਮੇਦਾਰ ਦੇ ਵਿੱਚ ਵੇਖੋ ਤੁਹਾਡਾ ਜਿਹੜਾ ਟਰੈਕਟਰ ਬਹੁਤ ਅੱਛਾ ਵੇ ਅਸੀਂ ਉਹਦਾ ਫੀਡਬੈਕ ਵੀ ਚੈੱਕ ਕੀਤਾ ਵੇ ਉੱਥੇ ਜਾ ਕੇ ਮੌਕੇ ਤੇ ਵੀ ਰਿਵਿਊ ਵੀ ਕੀਤਾ ਆਵਾਮ ਨੂੰ ਵੀ ਪੁੱਛਿਆ ਵੇ ਬਹੁਤ ਅੱਛੀ ਚੀਜ਼ ਹੈ ਔਰ ਐਡਵਾਂਸ ਫੀਚਰ ਨੇ ਉਹਦੇ ਵਿੱਚ ਜਿਹੜੇ ਕਿ ਜ਼ਰੂਰਤ ਨੇ ਇਸ ਟਾਈਮ ਦੀ ਲੇਕਿਨ ਵੱਡੀ ਚੀਜ਼ ਹੈ ਕਿ ਵੱਡਾ ਜ਼ਿੰਮੇਦਾਰ ਲੈ ਲੈਂਦਾ ਛੋਟਾ ਜ਼ਿੰਮੇਦਾਰ ਜਿਹੜਾ ਉਹਨੂੰ ਮੇਨ ਇਸ਼ੂ ਬਣਦਾ ਹੈ ਕਿ ਜਿਹੜੇ ਮਾਰਕੀਟ ਦੇ ਦੂਸਰੀਆਂ ਕੰਪਨੀਆਂ ਹੈ ਉਹ ਅਗਰ 6 ਮਹੀਨੇ ਸਾਲ ਚਲਾਏਗਾ ਉਸ ਤੋਂ ਬਾਅਦ ਉਹ ਸੇਲ ਕਰਦਾ ਉਹਨੂੰ ਬਿਲਕੁਲ ਥੋੜਾ ਲਾਸ ਹੁੰਦਾ ਜਾਂ ਤਕਰੀਬਨ ਮੈਕਸੀਮਮ ਬਰਾਬਰ ਹੋ ਜਾਂਦਾ ਅਸੀਂ ਤੁਹਾਡੇ ਕੋਲ ਪੁੱਛਣਾ ਚਾਹ ਰਹੇ ਹਾਂ ਕਿ ਇੱਕ ਯਾਨੀ 1000 ਘੰਟਾ ਜਾਂ ਸਾਲ ਉਹ ਚਲਾ ਕੇ ਉਸ ਤੋਂ ਬਾਅਦ ਅਗਰ ਉਹ ਕੰਡੀਸ਼ਨ ਉਹਦੀ ਠੀਕ ਰੱਖਦਾ ਹੈ ਆਇਆ ਕੰਪਨੀ ਨੂੰ ਉਹ ਦੇ ਕੇ ਪੇਮੈਂਟ ਲੈ ਸਕਦਾ ਹੈ ਜਾਂ ਉਹ ਰਿਪਲੇਸ ਕਰਨਾ ਉਹਨੇ ਟਰੈਕਟਰ ਹੀ ਉਹਦੇ ਵਿੱਚ ਲੈਣਾ ਤੁਸੀਂ ਅੱਜ ਰਾਏ ਸਾਹਿਬ ਸਾਡੇ ਸ਼ੋਰੂਮ ਤੇ ਜਾਣਾ ਹੈ ਜੀ ਤੁਸੀਂ ਜਾ ਕੇ ਅੱਜ ਦੇਖਣਾ ਹੈ ਇੱਕ ਟਰੈਕਟਰ ਕੱਲ ਆਇਆ ਹੈ ਸਹੀ ਔਰ ਹੌਲਿੰਗ ਮਾਸਟਰ ਉਹਦੀ ਉਹ 853 ਘੰਟੇ ਚੱਲਿਆ ਹੋਇਆ ਜੀ ਠੀਕ ਹੈ ਜੀ 20 ਮਾਡਲ ਇਹ ਉਸਨੇ 20 ਦੇ ਵਿੱਚ ਇਹਦਾ ਰੇਟ 23 ਲੱਖ ਰੁਪਇਆ ਸੀ ਜੀ 23 ਲੱਖ ਰੁਪਇਆ ਰੇਟ ਉਦੋਂ ਇਹਨਾਂ ਨੇ ਦਿੱਤਾ ਸੀ ਔਰ ਮੈਂ ਅੱਜ ਜਿਹੜਾ ਨਾ ਜੀ ਉਹ ਟਰੈਕਟਰ ਆਪਣਾ ਉਹਨਾਂ ਨੇ 22 ਲੱਖ ਰੁਪਏ ਦਾ ਵੇਚਿਆ ਇਹ ਤਾਜ਼ਾ ਮਿਸਾਲ ਕੱਲ ਜਿਹੜਾ ਟਰੈਕਟਰ ਆਇਆ ਉਹਦੀ ਅੱਜ ਮਿਸਾਲ ਹੈ ਜਿਹਨੂੰ ਤੁਸੀਂ ਜਾ ਕੇ ਆਪ ਵਿਟਨੈਸ ਕਰਨਾ ਹੈ ਕਿ ਹਾਂ ਜੀ ਇਹ ਟਰੈਕਟਰ ਖਲੋਤਾ ਹੈ ਇਹ ਇਹਦੇ ਘੰਟੇ ਨੇ ਇਹ ਇੰਨੇ ਦਾ ਮਿਲਿਆ ਵੇਚਿਆ ਸੀ ਔਰ ਇਹ ਇੰਨੇ ਦਾ ਖਰੀਦਿਆ ਗਿਆ ਲੋ ਦੋਸਤੋ ਮਲਿਕ ਸਾਹਿਬ ਨਾਲ ਸ਼ਾਰਟ ਜੀ ਗੁਫ਼ਤਗੂ ਹੋਈ ਹੈ ਕੋਈ ਮੇਨ ਸਵਾਲ ਸਨ ਜਿਨ੍ਹਾਂ ਦੇ ਤੁਹਾਨੂੰ ਜਵਾਬ ਚਾਹੀਦੇ ਨੇ ਅਤੇ ਹੁਣ ਤੁਹਾਨੂੰ ਇਹ ਵੀ ਆਫਰ ਮਿਲ ਰਹੀ ਹੈ ਮਲਿਕ ਸਾਹਿਬ ਵੀ ਦੱਸ ਰਹੇ ਨੇ ਕਿ ਤੁਸੀਂ ਅਗਰ 800-900 ਘੰਟਾ ਚਲਾਉਂਦੇ ਹੋ ਅਤੇ ਵਕਤ ਦੇ ਹਿਸਾਬ ਨਾਲ ਇਹਨਾਂ ਦੇ ਰੇਟ ਵੱਧ ਰਹੇ ਨੇ ਤੁਹਾਨੂੰ ਜ਼ਿਆਦਾ ਲਾਸ ਨਹੀਂ ਹੋਏਗਾ ਕਿਹੜੀ ਕਿਹੜੀ ਚੀਜ਼ ਦੇ ਪਾਰਟਸ ਦੇ ਰਹੇ ਸਾਡੇ ਪਾਕਿਸਤਾਨ ਦੇ ਵਿੱਚ ਤਾਂ ਕਿ ਆਵਾਮ ਨੂੰ ਪਤਾ ਚੱਲ ਜਾਏ ਕਿ ਇਹ ਖਾਲੀ ਟਰੈਕਟਰ ਦੀ ਕੰਪਨੀ ਨਹੀਂ ਇਹ ਬਹੁਤ ਵੱਡਾ ਸਿਸਟਮ ਹੈ ਜਨਾਬ ਇਹਦੇ ਵਿੱਚ ਹੈ ਜੀ ਇਹ ਅਲਹਮਦੁਲਿਲਾ 3rd generation ਸਾਡੀ ਕੰਪਨੀ ਹੈ ਇਹਦੇ ਵਿੱਚ ਜਨਾਬ ਅਸੀਂ ਇਸ ਵਕਤ ਪਾਕਿਸਤਾਨ ਰੇਲਵੇਜ਼ ਦੇ ਲਾਰਜੈਸਟ ਫੋਰਨ ਸਪਲਾਇਰ ਹੈਗੇ ਅਸੀਂ ਉਹਨਾਂ ਨੂੰ ਲੋਕੋਮੋਟਿਵ ਸਪੇਅਰਸ ਔਰ ਪਾਰਟਸ ਸਪਲਾਈ ਕਰ ਰਹੇ ਹਾਂ ਡੀਜ਼ਲ ਇੰਜਨ ਪਾਰਟਸ ਅਸੀਂ ITPs ਨੂੰ ਸਪਲਾਈ ਕਰ ਰਹੇ ਹਾਂ ਠੀਕ ਹੈ ਜੀ ਸਕੋਟਿੰਗ ਮਟੀਰੀਅਲ ਫੋਰ ਆਇਲ ਐਂਡ ਗੈਸ ਪਾਈਪ ਲਾਈਨ ਨੂੰ ਦੇ ਰਹੇ ਹਾਂ ਜੀ ਯਾਨਸ ਜ਼ਿਆਦਾ ਸਾਡਾ ਪੂਰੇ ਪਾਕਿਸਤਾਨ ਦੇ ਵਿੱਚ ਧਾਗੇ ਦਾ ਬਿਜ਼ਨਸ ਹੈਗਾ ਅਸੀਂ ਯਾਨਸ ਔਫ ਨੈਚੁਰਲ ਔਰ ਸਿੰਥੈਟਿਕ ਫਾਈਬਰ ਦੇ ਵਿੱਚ ਅਸੀਂ ਉਹ ਦੇ ਰਹੇ ਹਾਂ
ਅਸੀਂ ਜਨਾਬ ਇਹ ਲਈ ਉਸ ਤੋਂ ਬਾਅਦ ਵੂਲ ਟੌਪਸ ਔਰ ਐਕ੍ਰੈਲਿਕ ਟੌਪਸ ਦੀ ਜਿਹੜੀ ਮਾਰਕੀਟ ਦੇ ਵਿੱਚ ਸਵੈਟਰ ਬਣਦੇ ਨੇ, ਸ਼ਰਟਸ ਬਣਦੀਆਂ, ਸ਼ਰਟਸ ਦੇ ਵਿੱਚ ਅਸੀਂ ਇੰਟਰਲਾਈਨਿੰਗ ਬਣਦੇ ਨੇ, ਕੋਟ ਬਣਦੇ ਆ, ਇਹਨਾਂ ਦੀ ਸਾਰਿਆਂ ਦੇ ਵਿੱਚ ਅਸੀਂ ਜੋ ਵੀ ਸਾਡੇ ਆਪਣੇ ਮੈਨੂਫੈਕਚਰਿੰਗ ਯੂਨਿਟ ਨੇ ਅਸੀਂ ਸਪਲਾਈ ਅਲਹਮਦੁਲਿਲਾ ਇੰਪੋਰਟ ਵੀ ਕਰ ਰਹੇ ਹਾਂ, ਐਕਸਪੋਰਟ ਵੀ ਕਰ ਰਹੇ ਹਾਂ। ਲੋਕਲ ਮੈਨੂਫੈਕਚਰਿੰਗ ਦੇ ਵਿੱਚ ਅਸੀਂ ਵੱਡੇ ਵੱਡੇ ਯੂਨਿਟ ਜਿਹੜੇ ਨੇ ਪਾਕਿਸਤਾਨ ਦੇ ਵਿੱਚ ਤਮਾਮ ਨੂੰ ਸਾਡੀ ਸਪਲਾਈ ਜਾ ਰਹੀ ਹੈ। ਔਰ ਅਲਹਮਦੁਲਿਲਾ ਅੱਲਾਹ ਪਾਕ ਦੀ ਮਿਹਰਬਾਨੀ ਨਾਲ ਟਰੈਕਟਰ ਬਿਜ਼ਨਸ ਦੇ ਵਿੱਚ ਵੀ ਅਸੀਂ ਪਿਛਲੇ ਤਕਰੀਬਨ 5 ਸਾਲ ਤੋਂ ਹੈਗੇ ਹਾਂ। ਇਸ ਤੋਂ ਪਹਿਲੇ ਇਹਦੇ ਕੋਲ ਸਾਡੇ ਕੋਲ ਬੈਲਾਰੂਸ 510 ਜਿਹੜਾ ਟਰੈਕਟਰ ਉਹਦੀ ਵੀ ਇੰਪੋਰਟ ਸਾਡੀ ਜਿਹੜੀ ਅਸੀਂ ਕੀਤੀ ਹੈ, ਅਸੀਂ ਉਹ ਵੀ ਮਾਰਕੀਟ ਦੇ ਵਿੱਚ ਦਿੱਤੇ ਨੇ। ਅਤੇ ਅੱਲਾਹ ਪਾਕ ਦੀ ਮਿਹਰਬਾਨੀ ਨਾਲ ਇਸ ਫੀਲਡ ਦੇ ਵਿੱਚ ਪੂਰੇ ਇੱਕ ਅਜ਼ਮ ਦੇ ਨਾਲ ਆਏ। ਬਹੁਤ ਸਾਰੇ ਸਾਡੇ ਹੋਰ ਬਿਜ਼ਨਸਿਸ ਨੇ ਜਿਹੜੇ ਮੁਖਤਲਿਫ ਆਫਿਸਿਸ ਚੱਲ ਰਹੇ ਨੇ, ਲੇਕਿਨ ਨਾਲ ਹੀ ਅਸੀਂ ਸਭ ਤੋਂ ਵੱਡੀ ਗੱਲ ਮੈਂ ਕਰਦੇ ਹਾਂ ਕਿ ਅਸੀਂ ਆਪਣੇ ਸ਼ੋਰੂਮਸ ਤੋਂ ਥਰੂ ਸਿਰਫ ਟਰੈਕਟਰ ਵੇਚ ਰਹੇ ਹਾਂ, ਅਸੀਂ ਡੀਲਰ ਹਜ਼ਰਾਤ ਦੇ ਥਰੂ ਟਰੈਕਟਰ ਨਹੀਂ ਦੇ ਰਹੇ। ਸਾਡਾ ਦਿਪਾਲਪੁਰ ਸ਼ੋਰੂਮ ਆਪਣਾ ਹੈਗਾ, ਮੁਲਤਾਨ ਸ਼ੋਰੂਮ ਹੈ, ਪਿਸ਼ਾਵਰ ਸ਼ੋਰੂਮ ਹੈ, DI ਖਾਨ ਆਪਣਾ ਸ਼ੋਰੂਮ ਹੈ, ਗੰਡੀ ਚੌਕ ਬੰਨੂ ਦੇ ਕੋਲ ਆਪਣਾ ਸ਼ੋਰੂਮ ਹੈ, ਹੈਡ ਸਾਡਾ ਕਰਾਚੀ ਦੇ ਵਿੱਚੋਂ ਤੁਹਾਨੂੰ ਵੇਅਰ ਹਾਊਸ ਹੈ, ਉੱਥੋਂ ਸ਼ੋਰੂਮ ਮਿਲ ਸਕਦਾ ਹੈ। ਇਸ ਵਕਤ ਤੁਸੀਂ ਹੈੱਡ ਆਫਿਸ ਲਾਹੌਰ 'ਚ ਬੈਠੇ ਹੋ, ਇੱਥੋਂ ਮਿਲ ਸਕਦਾ ਹੈ। ਮਤਲਬ ਸਾਰੀਆਂ ਜਗ੍ਹਾ ਦੇ ਉੱਤੇ ਤਕਰੀਬਨ 4 ਸੂਬਿਆਂ ਦੇ ਵਿੱਚ ਅਸੀਂ ਈਜ਼ੀਲੀ ਸਾਡਾ ਸੈਟਅਪ ਹੈ, ਜਿਹਦੇ ਵਿੱਚੋਂ ਅਸੀਂ ਤੁਹਾਨੂੰ ਜਿਹੜਾ ਮੈਂ ਤਮਾਮ ਚੀਜ਼ਾਂ ਪ੍ਰੋਵਾਈਡ ਕਰਨ ਵਾਸਤੇ ਹੈੱਡ ਆਫਿਸ ਲਾਹੌਰ ਮੌਜੂਦ ਹੈ। ਕੋਈ ਵੀ ਸਾਹਿਬ, ਬਹੁਤ ਸਾਰੀ ਦੁਨੀਆ ਆਉਂਦੀ ਹੈ ਜਿਹੜੀ ਮੇਰੇ ਕੋਲ ਇਸ ਵਾਸਤੇ ਆਉਂਦੀ ਹੈ ਕਿ ਜੀ ਬੁਕਿੰਗ ਕਰਦੀ ਹੈ, ਸਾਰੇ ਕਾਗਜ਼ੀ ਕਾਰਵਾਈ ਇੱਥੇ ਹੋ ਜਾਵੇ, ਸਾਰਾ ਸਟਾਫ ਹੈਗਾ ਉਹ ਕਰਕੇ ਤੁਹਾਨੂੰ ਡਿਲੀਵਰੀ ਉੱਥੋਂ ਮਿਲ ਜਾਂਦੀ ਹੈ। ਦੂਸਰਾ, ਇਸ ਤੋਂ ਵੀ ਆਸਾਨ ਅਸੀਂ ਤਰੀਕਾਕਾਰ ਇਹ ਰੱਖਿਆ ਹੈ ਜਿਹਦੇ ਵਿੱਚ ਲੋਕ ਬਹੁਤ ਖੁਸ਼ ਨੇ, ਕਿਉਂਕਿ ਪੇਮੈਂਟ ਆਨਲਾਈਨ ਟ੍ਰਾਂਸਫਰ ਕਰਾਉਂਦੇ ਨੇ। ਅਸੀਂ ਸ਼ੋਰੂਮ ਤੋਂ ਤੁਹਾਨੂੰ ਅੰਡਰ ਵਾਰੰਟੀ ਟਰੈਕਟਰ ਜਿਹੜਾ ਲੋਡ ਕਰਵਾਉਂਦੇ ਹਾਂ ਔਰ ਤੁਹਾਡੀ ਜਗ੍ਹਾ 'ਤੇ ਭੇਜ ਦਿੰਦੇ ਹਾਂ। ਤਾਂ ਬੰਦੇ ਨੂੰ ਆਉਣਾ ਹੀ ਨਹੀਂ ਪੈਂਦਾ, ਉੱਥੇ ਉਹਦੇ ਘਰ ਟਰੈਕਟਰ ਮਿਲ ਜਾਂਦਾ, ਗੱਡੀ ਉਤਰਦੀ ਹੈ, ਉੱਥੇ ਉਹ ਜਿਹੜਾ ਵੀ ਆਪਣਾ ਫਰੇਟ ਪੇ ਕਰਦਾ ਅਤੇ ਗੱਡੀ ਉਹਦੇ ਕੋਲ ਪਹੁੰਚ ਜਾਂਦੀ। ਮਲਿਕ ਸਾਹਿਬ, ਜਿਹੜੇ ਮੈਂ ਤੁਹਾਨੂੰ ਪਹਿਲੇ ਵੇਰਸ ਕੀਤੀ, ਵੱਡੇ ਜ਼ਿਮੀਂਦਾਰ ਹੁੰਦੇ ਨੇ ਉਹਨਾਂ ਉਹ ਇਸ ਚੀਜ਼ ਨੂੰ ਸਮਝਦੇ ਨੇ। ਛੋਟੇ ਜ਼ਿਮੀਂਦਾਰਾਂ ਵਾਸਤੇ ਮੈਂ ਰਿਕੁਐਸਟ ਕਰ ਰਿਹਾ ਸੀ ਕਿ ਇੱਕ ਚੀਜ਼ ਅੱਖਾਂ ਦੇ ਸਾਹਮਣੇ ਉਹਨੂੰ ਬੰਦਾ ਨਜ਼ਰ ਵੇਖ ਕੇ ਉਸ ਤੋਂ ਬਾਅਦ ਯਾਨੀ ਅਗਰ ਨਹੀਂ ਵੀ ਜ਼ਹਿਨ ਤਾਂ ਬੰਦੇ ਦਾ ਜ਼ਹਿਨ ਬਣ ਜਾਂਦਾ ਹੈ ਈਜ਼ੀਲੀ ਇੱਕ ਚੀਜ਼ ਮਾਡਲ ਵਾਈਜ਼ ਜਿਹੜੀ ਚੀਜ਼ ਹੈ ਨਾ ਉਹ ਦੇਖੀ। ਲਾਹੌਰ ਦੇ ਵਿੱਚ ਸਾਡਾ ਇੱਕ ਸਾਡੇ ਬਿਜ਼ਨਸ ਪਾਰਟਨਰ ਨੇ ਜਪਾਨ ਮਸ਼ੀਨ ਦੀ ਸਟੋਰ ਬਣੇ, ਉਹਨਾਂ ਦਾ ਲਾਹੌਰ ਦੇ ਵਿੱਚ ਵੀ ਸੈਟਅਪ ਹੈ, ਇਸਲਾਮਾਬਾਦ ਸੈਟਅਪ ਹੈ, ਮੁਲਤਾਨ ਸੈਟਅਪ ਹੈ, ਉਹਨਾਂ ਦੇ ਸ਼ੋਰੂਮਸ ਦੇ ਉੱਤੇ ਸਾਡੇ ਟਰੈਕਟਰ ਖਲੋਤੇ ਹੋਏ ਨੇ। ਲਾਹੌਰ ਦੇ ਵਿੱਚ ਜਨਾਬ ਜਿਹੜੀ ਚੂਮ ਦੇ ਕੋਲ ਉਹਨਾਂ ਦਾ ਸੈਟਅਪ ਹੈ, ਤੁਸੀਂ ਜ਼ਰੂਰ ਵਿਜ਼ਿਟ ਕਰੋ, ਉੱਥੇ ਸਾਡੇ ਕੋਲ ਜਿਹੜੀ ਟ੍ਰੇਨ ਜਿਹੜੀ ਉਹਨਾਂ ਨੇ ਖੜੀ ਕੀਤੀ ਹੋਈ, ਇਸਲਾਮਾਬਾਦ ਵੀ ਖੜ੍ਹੇ ਨੇ, ਠੀਕ ਹੈ ਜੀ, ਪਿਸ਼ਾਵਰ ਖੜ੍ਹੇ ਨੇ, ਟਰੈਕਟਰ ਤਾਂ ਤਮਾਮ ਜਗ੍ਹਾ 'ਤੇ ਖਲੋਤੇ ਨੇ। ਬਾਕੀ ਕਿਸੇ ਨੂੰ ਬਹੁਤ ਜ਼ਰੂਰੀ ਇਨਫੋਰਮੇਸ਼ਨ ਕਰੀਬ ਚਾਹੀਦੀ ਹੋਵੇ ਸਾਨੂੰ ਦੱਸੋ, ਸਾਡਾ ਸਟਾਫ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਹਰ ਟਰੈਕਟਰ ਦੇ ਬਾਰੇ ਦੇ ਉੱਤੇ ਪੂਰੀ ਇਨਫੋਰਮੇਸ਼ਨ। ਆਖਰੀ ਸਵਾਲ ਦੇਖੋ ਜੀ, ਦੂਸਰਾ ਸਾਡਾ ਬ੍ਰਾਂਡ ਹੈਗਾ ਜਿਹਨੂੰ ਅਸੀਂ ਡਿਸਕਸ ਅਜੇ ਨਹੀਂ ਕੀਤਾ, ਉਹ ਹੈਗਾ ਐਗਰੀ ਮਾਸਟਰ। ਸਹੀ, ਐਗਰੀ ਮਾਸਟਰ 804-604-854-85 ਹੌਰਸ ਪਾਵਰ, 105 ਹੌਰਸ ਪਾਵਰ AC ਕੈਬਨ, 120 ਹੌਰਸ ਪਾਵਰ 4x4, 160 ਹੌਰਸ ਪਾਵਰ AC ਕੈਬਨ, ਵਿਦਆਊਟ AC ਕੈਬਨ, ਸਾਰੀ ਕੰਪਲੀਟ ਰੇਂਜ ਅਲਹਮਦੁਲਿਲਾ ਸਾਡੇ ਕੋਲ ਮੌਜੂਦ ਹੈ। ਕਿਸੇ ਸਾਹਿਬ ਨੂੰ ਚਾਹੀਦੀ ਹੋਵੇ ਸਾਡੇ ਨਾਲ ਜ਼ਰੂਰ ਰਾਬਤਾ ਕਰੋ, ਮੇਰਾ ਨੰਬਰ ਤੁਹਾਨੂੰ ਮੈਂ ਪਹਿਲੇ ਵੀ ਦਿੰਦਾ ਰਿਹਾ, ਅੱਜ ਵੀ ਤੁਹਾਨੂੰ ਦੇ ਰਿਹਾ, 0300-840-5432। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰਾਏ ਸਾਹਿਬ, ਇਨਸ਼ਾਅੱਲਾ ਜ਼ਿੰਦਗੀ ਰਹੀ ਤਾਂ ਦੁਬਾਰਾ।